श्री अकाल स्वागत है तुहाडा सारिਆਂ ਦਾ ਸਾਡੀ ਇਸ ਖਾਸ ਪੇਸ਼ਕਸ਼ ਦੇ ਵਿੱਚ ਮੈਂ ਹਾਂ ਰੁਪਿੰਦਰ ਕੌਰ 2 ਜੂਨ ਨੂੰ ਹੋਣ ਵਾਲੀਆਂ ਪ੍ਰੋਵਿੰਸ਼ੀਅਲ ਚੋਣਾਂ ਲਈ ਵੱਖ-ਵੱਖ ਉਮੀਦਵਾਰਾਂ ਵੱਲੋਂ ਇਲੈਕਸ਼ਨ ਆਫਿਸ ਓਪਨ ਕਰ ਦਿੱਤੇ ਗਏ ਨੇ ਕੈਂਪੇਨ ਕਿਕ ਆਫ ਕਰ ਦਿੱਤੀ ਗਈ ਹੈ ਕਈ ਪਾਰਟੀਆਂ ਵੱਲੋਂ ਪਲੇਟਫਾਰਮ ਵੀ ਰਿਲੀਜ਼ ਕਰ ਦਿੱਤਾ ਗਿਆ ਹੈ ਕੀ ਹੈ ਖਾਸ ਐਨਡੀਪੀ ਪਾਰਟੀ ਦੇ ਪਲੇਟਫਾਰਮ ਦੇ ਵਿੱਚ ਐਸੇ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਬ੍ਰੈਂਪਟਨ ਸੈਂਟਰ ਤੋਂ ਮੌਜੂਦਾ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਜੋ ਆਪੋਜੀਸ਼ਨ ਪਾਰਟੀ ਦੇ ਡਿਪਟੀ ਲੀਡਰ ਵੀ ਰਹਿ ਚੁੱਕੇ ਨੇ ਸਾਰਾ ਸਿੰਘ ਹੈਲੋ ਸਾਰਾ ਐਂਡ ਵੈਲਕਮ ਟੂ ਪੀਡੀਸੀ ਹੈਲੋ ਐਂਡ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ ਸਾਰਾ ਤੁਹਾਡੇ ਤੋਂ ਜਾਣਨਾ ਚਾਹਾਂਗੇ ਹੁਣ ਤੁਸੀਂ ਇੱਕ ਵਾਰੀ ਫਿਰ ਤੋਂ ਚੋਣ ਮੈਦਾਨ ਵਿੱਚ ਹੈਗੇ ਹੋ ਬਟ ਤੁਸੀਂ ਆਪਣੀ ਪਿਛਲੀ ਟਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਕਿਸ ਤਰ੍ਹਾਂ ਤੁਸੀਂ ਮਨ ਬਣਾਇਆ ਕਿ ਇੱਕ ਵਾਰੀ ਫਿਰ ਤੋਂ ਤੁਹਾਨੂੰ ਐਜ਼ ਅ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਚੁਣ ਕੇ ਜਾਣਾ ਚਾਹੀਦਾ ਹੈ ਅਸੈਂਬਲੀ ਦੇ ਵਿੱਚ ਜ਼ਰੂਰ ਹੁਣ 4 ਸਾਲਾਂ ਦੇ ਵਿੱਚ ਅਸੀਂ ਬਹੁਤ ਕਿੱਦਾਂ ਕਿ ਹਿੰਮਤ ਦੇ ਨਾਲ ਫਾਈਟ ਕੀਤੀ ਹੈ ਐਜ਼ ਅਫੀਸ਼ੀਅਲ ਆਪੋਜੀਸ਼ਨ ਕਮਿਊਨਿਟੀ ਆਫ ਬ੍ਰੈਂਪਟਨ ਦੇ ਮੁੱਦੇ ਅਸੀਂ ਚੁਕਾਏ ਸੀ ਉੱਥੇ ਲੈਜਿਸਲੇਚਰ ਦੇ ਵਿੱਚ ਜਿਹੜਾ ਹੈਲਥ ਕੇਅਰ ਦਾ ਇਸ਼ੂ ਆ ਆਟੋ ਇੰਸ਼ੋਰੈਂਸ ਦੀ ਇਸ਼ੂ ਜਾਂ ਅਫੋਰਡੇਬਿਲਿਟੀ ਦੀ ਇਸ਼ੂ you know I'm very proud ਜਿਹੜਾ 4 ਸਾਲਾਂ ਦੇ ਵਿੱਚ ਮੈਂ ਕੰਮ ਕੀਤਾ ਸੀ ਮੋਸਟ ਰੀਸੈਂਟਲੀ ਇੱਕ ਕੈਂਸਰ ਕੇਅਰ ਦਾ ਮੋਸ਼ਨ ਪ੍ਰੈਜ਼ੈਂਟ ਕੀਤਾ ਸੀ ਐਂਡ ਫਾਈਨਲੀ ਬ੍ਰੈਂਪਟਨ ਨੂੰ ਉਹ ਕੈਂਸਰ ਕੇਅਰ ਸੈਂਟਰ ਮਿਲੂਗਾ ਸੋ ਆਈ ਥਿੰਕ ਜਿਹੜਾ ਅਸੀਂ community ਦੇ ਨਾਲ ਇਕੱਠੇ ਹੋ ਕੇ unity ਬਣਾਈ ਆ that's what inspired me to run again in this next election ਹੁਣ ਬਹੁਤ ਕੰਮ ਕੀਤੇ ਆ ਪਰ ਅਜੇ ਬਹੁਤ ਕੰਮ ਪਏ ਆ ਕਰਨੇ ਨੂੰ ਸੋ ਤਾਂ ਹੀ ਮੈਂ ਇਸ ਇਲੈਕਸ਼ਨ ਦੇ ਵਿੱਚ ਦੁਬਾਰੇ ਇਲੈਕਸ਼ਨ ਵਾਸਤੇ ਲੜੂੰਗੀ ਜੀ ਜਿਵੇਂ ਤੁਸੀਂ ਕਿਹਾ ਕਿ ਬਹੁਤ ਕੰਮ ਕੀਤੇ ਆ ਬਟ ਜੇ ਮੁੱਦਿਆਂ ਦੀ ਗੱਲ ਕੀਤੀ ਜਾਏ ਤਾਂ ਹੈਲਥ ਕੇਅਰ ਅਫੋਰਡੇਬਿਲਿਟੀ ਤੇ ਖਾਸ ਤੌਰ ਤੇ ਦੇਖੀ ਆਟੋ ਇੰਸ਼ੋਰੈਂਸ ਇਹ ਮੁੱਦੇ ਹਰ ਵਾਰ ਚੋਣਾਂ ਵਿੱਚ ਸਾਹਮਣੇ ਆਉਂਦੇ ਨੇ ਇਸ ਵਾਰ ਵੀ ਅਸੀਂ ਦੇਖਿਆ ਕਿ ਇਹਨਾਂ ਨੂੰ ਚੋਣ ਮੁੱਦੇ ਬਣਾਇਆ ਜਾ ਰਿਹਾ ਬਟ ਤੁਸੀਂ ਕੀ ਦੇਖਦੇ ਹੋ ਤੁਹਾਡੀ ਪਾਰਟੀ ਦੀ ਹੁਣ ਤੱਕ ਕਿੰਨੀ ਕੁ ਸਫਲਤਾ ਰਹੀ ਹੈ ਸਰਕਾਰ ਤੇ ਦਬਾਅ ਪਾਉਣ ਤੇ ਇਹਨਾਂ ਮੁੱਦਿਆਂ ਸੰਬੰਧੀ ਜ਼ਰੂਰ ਹੁਣ ਜਦ ਅਸੀਂ ਫੋਰਡ ਗਵਰਨਮੈਂਟ ਦਾ ਸਰਕਾਰ ਤੇ ਦੇਖਦੇ ਹਾਂ they have a majority government ਜਿੱਦਾਂ ਕਹਿ ਸਕਦੇ ਹਾਂ ਸੋ ਉਹਨਾਂ ਦਾ ਚੋਇਸ ਆ ਜਿਹੜੀ ਪਾਲਿਸੀਜ਼ ਲੈ ਕੇ ਆਉਣਾ ਚਾਹੁੰਦੇ ਆ ਅਗੇਨ ਜਿਹੜਿਆਂ ਨੂੰ ਸਪੋਰਟ ਕਰਨਾ ਚਾਹੁੰਦੇ ਆ ਹੁਣ ਜਦ ਅਸੀਂ ਆਟੋ ਇੰਸ਼ੋਰੈਂਸ ਦੀ ਗੱਲ ਕਰਦੇ ਆ ਸਾਡੀ ਐਨਡੀਪੀ ਆਪੋਜੀਸ਼ਨ ਮੈਂਬਰਸ ਨੇ ਵਾਰ-ਵਾਰ ਅਸੀਂ ਮੋਸ਼ਨਸ ਲੈ ਕੇ ਆਏ ਆ ਲੈਜਿਸਲੇਚਰ ਦੇ ਵਿੱਚ ਕਿ ਜਿਹੜੀ ਆਟੋ ਇੰਸ਼ੋਰੈਂਸ ਪ੍ਰੀਮੀਅਮਸ ਉਹਨੂੰ ਘਟਾਉਣੀਆਂ ਚਾਹੀਦੀਆਂ ਫੋਰਡ ਗਵਰਨਮੈਂਟ ਨੇ ਅਨਫੋਰਚੂਨੇਟਲੀ ਉਹ ਮੋਸ਼ਨਸ ਨੂੰ ਸਪੋਰਟ ਨਹੀਂ ਕੀਤੀਆਂ ਐਂਡ ਅੱਜ ਤੱਕ ਅਸੀਂ ਦੇਖਦੇ ਹਾਂ ਕਿ ਗਵਰਨਮੈਂਟ ਨੇ ਰੇਟਸ ਘਟਾਏ ਨਹੀਂ ਸਮਾਂ ਵੱਧਦੇ ਆ ਕਮਿਊਨਿਟੀ ਮੈਂਬਰਸ ਵਾਸਤੇ ਸੋ ਅਸੀਂ ਆਪਣੇ ਜਿਹੜੇ ਟੂਲਸ ਆ ਆਪੋਜੀਸ਼ਨ ਦੇ ਅਸੀਂ ਯੂਜ਼ ਕੀਤੇ ਸੀ ਪਰ ਗਵਰਨਮੈਂਟ ਨੇ ਸਪੋਰਟ ਨਹੀਂ ਕੀਤਾ ਈਵਨ ਹਸਪੀਟਲ ਦੇ ਬਾਰੇ ਜਦ ਬ੍ਰੈਂਪਟਨ ਦੇ ਵਿੱਚ ਦੇਖਦੇ ਆ ਹੈਲਥ ਕੇਅਰ ਕ੍ਰਾਈਸਿਸ ਆ ਸਾਡੇ ਕਮਿਊਨਿਟੀ ਦੇ ਵਿੱਚ ਉਹਨਾਂ ਨੇ ਜਿਹੜੇ ਇਨਵੈਸਟਮੈਂਟਸ ਬਣਾਉਣੇ ਚਾਹੀਦੇ ਸੀ ਐਜ਼ ਆਫ 2018 ਅਸੀਂ ਪੁੱਛਦੇ ਰਹਿੰਦੇ ਸੀ ਕਿ ਬ੍ਰੈਂਪਟਨ ਦੀ ਕਮਿਊਨਿਟੀ ਦੇ ਵਿੱਚ ਇਨਵੈਸਟਮੈਂਟਸ ਕਰੋ ਉਹਨਾਂ ਨੇ ਹੁਣ 2022 ਦੇ ਵਿੱਚ ਪ੍ਰੋਮਿਸਿਸ ਬਣਾਏ ਆ ਇਲੈਕਸ਼ਨ ਦੇ ਪਹਿਲਾਂ ਸੋ ਜਦ ਅਸੀਂ ਸੋਚ ਕਰਦੇ ਹਾਂ ਆਪੋਜੀਸ਼ਨ ਮੈਂਬਰਸ ਨੇ ਇਸ਼ੂਜ਼ ਰੇਜ਼ ਕੀਤੀਆਂ 4 ਸਾਲਾਂ ਦੇ ਵਿੱਚ ਔਨ ਬਿਹਾਫ ਆਫ ਦ ਕਮਿਊਨਿਟੀ ਪਰ ਗਵਰਨਮੈਂਟ ਨੇ ਉਹਨੂੰ ਸਪੋਰਟ ਨਹੀਂ ਕੀਤਾ ਤਾਂ ਹੀ ਅਸੀਂ ਇਸ ਇਲੈਕਸ਼ਨ ਦੇ ਵਿੱਚ ਕਹਿੰਦੇ ਹਾਂ ਕਮਿਊਨਿਟੀ ਨੂੰ ਕਿ ਇਸ ਸੂਬੇ ਦੇ ਵਿੱਚ ਐਨਡੀਪੀ ਗਵਰਨਮੈਂਟ ਹੋਣੀ ਚਾਹੀਦੀ ਹੈ ਇੱਕ ਮੌਕਾ ਦੇਣਾ ਚਾਹੀਦਾ ਸਾਨੂੰ ਬਿਕਾਜ਼ ਅਸੀਂ ਦਿਖਾਉਣਾ ਚਾਹੁੰਦੇ ਹਾਂ ਅਸੀਂ ਕਿੱਦਾਂ ਲਾਈਫ ਈਜ਼ੀਅਰ ਬਣਾ ਸਕਦੇ ਹਾਂ ਐਂਡ ਇਸ ਇਸ਼ੂਜ਼ 'ਤੇ ਰੀਅਲ ਟੈਂਜੇਬਲ ਐਕਸ਼ਨ 'ਤੇ ਲੈਣਾ ਚਾਹੁੰਦੇ ਹਾਂ ਜੀ ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗਵਰਨਮੈਂਟ ਨੇ ਸਪੋਰਟ ਨਹੀਂ ਕੀਤਾ ਜਾਂ ਫਿਰ ਬਹੁਤ ਦੇਰ ਕਰਤੀ ਅਨਾਉਂਸਮੈਂਟ ਨੂੰ ਕਿ ਹਸਪੀਟਲ ਹੋਣਾ ਚਾਹੀਦਾ ਹੈ 2022 ਦੇ ਵਿੱਚ ਅਨਾਉਂਸਮੈਂਟ ਕੀਤੀ ਹੈ ਬਟ ਗਵਰਨਮੈਂਟ ਦੇ ਕੋਲ 2 ਸਾਲ ਅਸੀਂ ਇਹ ਵੀ ਤਾਂ ਦੇਖ ਸਕਦੇ ਹਾਂ ਕਿ 2 ਸਾਲ ਪੈਂਡੈਮਿਕ ਵਿੱਚ ਹੀ ਲੰਘੇ ਨੇ ਜ਼ਰੂਰ ਹੁਣ ਪੈਂਡੈਮਿਕ ਦੇ ਵਿੱਚ ਅਸੀਂ ਐਕਚੁਅਲੀ ਸਮਾਂ ਹੋਰ ਅਰਜੈਂਸੀ ਹੋਣੀ ਚਾਹੀਦੀ ਸੀ ਗਵਰਨਮੈਂਟ ਤੇ ਇਨਵੈਸਟਮੈਂਟਸ ਬਣਾਉਣੇ ਨੂੰ ਹੈਲਥ ਕੇਅਰ ਸੈਕਟਰ ਦੇ ਵਿੱਚ ਜਿੱਥੇ ਜਾਂਦੇ ਇੱਥੇ ਪ੍ਰੋਵਿੰਸ ਆਫ ontario ਦੇ ਵਿੱਚ ਹੈਲਥ ਕੇਅਰ ਕ੍ਰਾਈਸਿਸ ਆ ਲੌਂਗ ਵੇਟਸ ਹਾਲਵੇ ਦੇ ਵਿੱਚ ਅੰਡਰ ਸਟਾਫਿੰਗ ਕ੍ਰਾਈਸਿਸ ਆ ਹੁਣ ਪੈਂਡੈਮਿਕ ਦੇ ਵਿੱਚ ਅਸੀਂ ਦੇਖਿਆ ਕਿੰਨੇ ਇੰਪੋਰਟੈਂਟ ਆ ਸਾਡਾ ਹੈਲਥ ਕੇਅਰ ਸਿਸਟਮ ਐਂਡ ਹੈਲਥ ਕੇਅਰ ਵਰਕਰਸ ਹੈ ਨਹੀਂ ਸੋ 2 ਸਾਲਾਂ ਦੇ ਵਿੱਚ ਉਹ ਇਨਵੈਸਟਮੈਂਟਸ ਕਰ ਸਕਦੇ ਸੀ ਦੇ ਕੁਡ ਹੈਵ ਜਿੱਦਾਂ ਕਹਿੰਦੇ ਆ ਬਿਲਡ ਅਪ ਆਰ ਹੈਲਥ ਕੇਅਰ ਸਿਸਟਮ ਪਰ ਈਵਨ ਜਿਹੜਾ ਰੀਸੈਂਟ ਬਜਟ ਦੇਖਿਆ ਸੀ that will amount to cuts in the health care system when it doesn't keep up with inflation bill 124 ਜਿਹੜੀ ਗਵਰਨਮੈਂਟ ਲੈ ਕੇ ਆਈ ਆ ਇਹ ਐਕਚੁਅਲੀ ਇਹ ਨਰਸਿਸ ਐਂਡ ਪਬਲਿਕ ਸੈਕਟਰ ਦੇ ਵੇਜਸ ਕੈਪ ਕਰਦੇ ਆ ਸੋ not only in health care but also education sector ਦੇ ਵੇਜਸ ਕੈਪ ਹੋਣਗੇ ਇਹ ਜੇ ਪਾਲਿਸੀਜ਼ ਜਿਹੜੀ ਗਵਰਨਮੈਂਟ ਨੇ ਇੰਟਰੋਡਿਊਸ ਕੀਤੀਆਂ ਐਂਡ ਇੰਪਲੀਮੈਂਟ ਕੀਤੀਆਂ this has left our province behind ਹੁਣ ਹੈਲਥ ਕੇਅਰ ਦੇ ਵਿੱਚ ਤਾਂ ਹੀ ਅਸੀਂ ਐਨਡੀਪੀ ਕਹਿੰਦੇ ਹਾਂ ਕਿ ਜਿਹੜੀ ਇਨਵੈਸਟਮੈਂਟਸ ਚਾਹੀਦੀਆਂ ਉਹ ਬਣਾਉਣੀ ਚਾਹੀਦੀਆਂ ਬਿਕਾਜ਼ should we ever face a pandemic again we want the healthcare system to be ready ਜਿਹੜੇ cuts and privatization ਹੁੰਦਾ ਹੈ ਇਹ ਹੈਲਪਫੁਲ ਨਹੀਂ ਹੈਗਾ ਸੋ ਇਟਸ ਡਿਸਅਪੋਇੰਟਿੰਗ ਕਿ ਈਵਨ 4 ਸਾਲਾਂ ਦੇ ਵਿੱਚ ਜਿਹੜੀ ਇਨਵੈਸਟਮੈਂਟਸ ਹੋਣੀਆਂ ਚਾਹੀਦੀਆਂ ਸੀ ਈਵਨ ਇਨ ਅ ਪੈਂਡੈਮਿਕ ਉਹਨਾਂ ਨੇ ਕੀਤੀਆਂ ਨਹੀਂ ਹੈ ਟੂ ਹੈਲਪ ਅਸ ਬੀ ਬੈਟਰ ਪ੍ਰੀਪੇਅਰਡ ਐਂਡ ਬਿਲਡ ਅਪ ਆਰ ਹੈਲਥ ਕੇਅਰ ਸਿਸਟਮ ਐਂਡ ਦੀ ਇਕੋਨਮੀ ਐਜ਼ ਵੈਲ
ਜੀ ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਰਨਾ ਚਾਹੀਦਾ ਸੀ ਪਰ ਸਰਕਾਰ ਨੇ ਨਹੀਂ ਕੀਤਾ ਦੂਜੇ ਪਾਸੇ ਤੁਹਾਡਾ ਪਲੇਟਫਾਰਮ ਦੇਖੀਏ ਐਨਡੀਪੀ ਦੇ ਪਲੇਟਫਾਰਮ ਵਿੱਚ ਵੱਡੀਆਂ ਅਨਾਉਂਸਮੈਂਟਸ ਹੈਗੀਆਂ ਨੇ ਹਜੇ ਹੈਲਥ ਕੇਅਰ ਲਈ ਜਿਵੇਂ ਨਰਸਿਸ ਹਾਇਰ ਕਰਨਾ ਡਾਕਟਰਸ ਹਾਇਰ ਕਰਨਾ ਪੀਐਸਡਬਲਿਊ ਹਾਇਰ ਕਰਨਾ ਇਸ ਤੋਂ ਇਲਾਵਾ ਹੋਰ ਕੀ ਕੁਝ ਹੈ ਜੋ ਤੁਹਾਡਾ ਪਲੇਟਫਾਰਮ ਕਹਿੰਦਾ ਹੈ ਕਿ ਹੈਲਥ ਕੇਅਰ ਨੂੰ ਕਰਨਾ ਚਾਹੀਦਾ ਜ਼ਰੂਰ ਹੁਣ ਜਦ ਅਸੀਂ ਹੈਲਥ ਕੇਅਰ ਦੇ ਬਾਰੇ ਸੋਚ ਕਰਦੇ ਹਾਂ ਸਮਟਾਈਮਸ ਲੋਕ ਸੋਚਦੇ ਹਨ ਕਿ ਇਟਸ ਓਨਲੀ ਅਬਾਊਟ ਦ ਹਸਪੀਟਲ ਪਰ ਅਸੀਂ ਸੋਚ ਕਰਦੇ ਹਾਂ ਕਿ ਇਹ ਸਾਰਾ ਹੈਲਥ ਕੇਅਰ ਸਿਸਟਮ ਆ that ranges from mental health to ਜਿਹੜਾ ਬਜ਼ੁਰਗਾਂ ਦਾ ਕੇਅਰ ਹੁੰਦਾ ਹੈ ਲੌਂਗ ਟਰਮ ਕੇਅਰ ਔਰ ਹੋਮ ਕੇਅਰ ਦੇ ਵਿੱਚ ਸੋ ਤਾਂ ਹੀ ਅਸੀਂ ਇੱਕ ਕੰਪਰੀਹੈਂਸਿਵ ਪਲਾਨ ਬਣਾਇਆ ਹੋਇਆ ਕਿ ਜਿਹੜਾ ਹੈਲਥ ਕੇਅਰ ਸਿਸਟਮ ਆ ਉਹ ਉਹਨੂੰ ਕਿੰਨਾ ਚੱਕੀਏ ਉੱਪਰ ਚੱਕੀਏ ਐਂਡ ਕਿਹੜੇ ਇਨਵੈਸਟਮੈਂਟਸ ਚਾਹੀਦੇ ਆ ਸੋ ਤਾਂ ਹੀ ਅਸੀਂ ਕਮਿਟਮੈਂਟ ਬਣਾਈ ਆ ਮੈਂਟਲ ਹੈਲਥ ਸਰਵਿਸਿਜ਼ ਦੇ ਵਾਸਤੇ ਕਿ ਜਿਹੜੇ ਸਾਡੇ ਕਮਿਊਨਿਟੀ ਦੇ ਵਿੱਚ ਸਾਨੂੰ ਪਤਾ ਹੈ 2-2 ਸਾਲਾਂ ਵੇਟ ਕਰਦੇ ਆ ਮੈਂਟਲ ਹੈਲਥ ਸਰਵਿਸਿਜ਼ ਨੂੰ ਇੱਦਾਂ ਹੋਣਾ ਨਹੀਂ ਚਾਹੀਦਾ ਹੈ ਕਈ ਪ੍ਰੋਵਿੰਸ ਦੇ ਵਿੱਚ ਹੈ ਨਹੀਂ ਐਂਡ ਸੋ ਤਾਂ ਹੀ ਅਸੀਂ ਕਮਿਟਮੈਂਟ ਬਣਾਇਆ ਕਿ ਜਿਹੜੇ ਹੈਲਥ ਕੇਅਰ ਮੈਂਟਲ ਹੈਲਥ ਕੇਅਰ ਸਰਵਿਸਿਜ਼ ਆ ਉਹ ਆਪਣੇ OHIP ਕਾਰਡ ਦੇ ਨਾਲ ਐਕਸੈਸ ਹੋਣੇ ਚਾਹੀਦੇ ਆ ਨਾਟ ਕ੍ਰੈਡਿਟ ਕਾਰਡ ਦੇ ਨਾਲ ਪਰ ਆਲਸੋ ਜਿਹੜੇ ਹੋਮ ਕੇਅਰ ਐਂਡ ਸੀਨੀਅਰਸ ਕੇਅਰ ਆ ਉਹਨਾਂ ਦੇ ਵਿੱਚ ਵੀ ਇਨਵੈਸਟਮੈਂਟਸ ਬਣਾਏ ਆ ਬਿਕਾਜ਼ ਸਾਨੂੰ ਪਤਾ ਹੈ ਕਿ ਜਿਹੜੇ ਸਾਡੇ ਬਜ਼ੁਰਗ ਆ ਭਾਵੇਂ ਕਿਹੜੇ ਕਮਿਊਨਿਟੀ ਤੇ ਹੋਵੇ ਉਹ ਘਰਾਂ ਰਹਿਣਾ ਚਾਹੁੰਦੇ ਆ ਆਪਣੇ ਫੈਮਿਲੀ ਦੇ ਨਾਲ ਆਪਣੇ ਕਮਿਊਨਿਟੀ ਦੇ ਵਿੱਚ So ਅਸੀਂ home care the investments propose ਕੀਤੀਆਂ and hiring for staff also ਜੇ seniors ਨੂੰ long term care ਦੇ ਵਿੱਚ ਜਾਣਾ ਪਵੇ you know ਇਹ ਹੁੰਦਾ ਹੈ ਉਹ ਸਿਸਟਮ ਵੀ ਚੰਗੀ ਹੋਣੀ ਚਾਹੀਦੀ ਹੈ ਜਿਹੜੇ ਬਜ਼ੁਰਗ ਆਪਣੇ ਸਾਰੇ ਇੱਥੇ ਜ਼ਿੰਦਗੀ ਲੰਘ ਕੇ ਕੰਮ ਕਰਦੇ ਆ ਉਹ ਸਿਸਟਮ ਹੋਣਾ ਚਾਹੀਦਾ ਹੈ in their final days so ਅਸੀਂ ਵੀ propose ਕੀਤਾ ਹੈ ਕਿ ਉਹ ਸਿਸਟਮ ਨੂੰ ਚੇਂਜ ਕਰਨਾ ਚਾਹੀਦਾ ਹੈ ਕਿ ਜਿਹੜਾ for profit care ਹੁੰਦਾ ਹੈ ਜਿਹੜੇ corporations ਨੂੰ millions of dollars ਜਾਂਦੇ ਆ ਉਹਨੂੰ ਹਟਾਉਣਾ ਚਾਹੀਦਾ ਹੈ ਐਂਡ ਇਹ ਪਬਲਿਕ ਸਿਸਟਮ ਹੋਣਾ ਚਾਹੀਦਾ ਹੈ ਐਂਡ ਐਵਰੀ ਪਬਲਿਕ ਡਾਲਰ ਤੁਹਾਡੇ ਟੈਕਸ ਡਾਲਰਸ ਉਹ ਕੇਅਰ ਦੇ ਵਿੱਚ ਜਾਣੇ ਚਾਹੀਦੇ ਆ ਨਾਟ ਟੂ ਦ ਪ੍ਰਾਈਵੇਟ ਕੋਰਪੋਰੇਸ਼ਨਸ ਸੋ ਸਾਡੀ ਪਲਾਨ ਹੈਗੀ ਵੈਰੀ ਕੰਪਰੀਹੈਂਸਿਵ ਬਿਕਾਜ਼ ਸਾਨੂੰ ਪਤਾ ਹੈ ਕਿ ਇਟਸ ਨਾਟ ਜਸਟ ਅਬਾਊਟ ਹਸਪੀਟਲਸ ਜੇ ਅਸੀਂ ਇਹੋ ਜਿਹੇ ਇਨਵੈਸਟਮੈਂਟਸ ਬਣਾਉਂਗੇ ਮੈਂਟਲ ਹੈਲਥ ਸਰਵਿਸਿਜ਼ ਦੇ ਵਿੱਚ ਜਾਂ ਹੋਮ ਕੇਅਰ ਸਰਵਿਸਿਜ਼ ਦੇ ਵਿੱਚ ਅਸੀਂ ਐਕਚੁਅਲੀ ਹੈਲਥ ਕੇਅਰ ਸਿਸਟਮ ਨੂੰ ਸੇਵਿੰਗਸ ਕਰ ਸਕਦੇ ਹਾਂ ਡਾਊਨ ਦ ਲਾਈਨ ਬਿਕਾਜ਼ ਜੇ ਕਿਸੇ ਨੂੰ ਮੈਂਟਲ ਹੈਲਥ ਸਰਵਿਸਿਜ਼ ਨਹੀਂ ਮਿਲਦੇ ਜਾਂ ਡੈਂਟਲ ਕੇਅਰ ਨਹੀਂ ਮਿਲਦੀ ਉਹ ਹਸਪੀਟਲ ਦੇ ਵਿੱਚ ਪਹੁੰਚੂਗੇ ਪਰ ਜੇ ਪਹਿਲਾਂ ਮਿਲ ਜੂਗੇ ਸੋਲੂਸ਼ਨ ਹੋਊਗੀ ਐਂਡ ਫਿਰ ਹਸਪੀਟਲ ਦੇ ਵਿੱਚ ਨਹੀਂ ਪਹੁੰਚੂਗੇ ਜੀ ਪਰ ਇਹ ਇੱਕ ਪਲਾਨ ਤਾਂ ਹੈਗਾ ਪਰ ਇਸ ਪਲਾਨ ਦੀ ਕਾਸਟਿੰਗ ਜਿਹੜੀ ਹੈਗੀ ਹੈ ਉਹ ਹਜੇ ਤੱਕ ਰਿਲੀਜ਼ ਨਹੀਂ ਕੀਤੀ ਗਈ ਹੈ ਉਹ ਹੁਣ ਲੀਡਰ ਨੇ ਕਿਹਾ ਕਿ ਹੁਣ ਬਜਟ ਜਸਟ ਰੀਸੈਂਟਲੀ ਰਿਲੀਜ਼ ਹੋਇਆ ਸੀ ਸੋ ਉਹ ਤੇ ਬਾਅਦ ਵਿੱਚ ਅਸੀਂ ਕਾਸਟਿੰਗ ਕਰ ਸਕਦੇ ਹਾਂ ਸੋ ਦੈਟਸ ਕਮਿੰਗ ਇਨ ਦ ਕਮਿੰਗ ਵੀਕਸ ਨੋ ਅਦਰ ਪਾਰਟੀ ਹੈਜ਼ ਰਿਲੀਜ਼ਡ देयर ਪਲੇਟਫਾਰਮ ਵਿਦ ਫੁੱਲ ਕਾਸਟਿੰਗ ਈਦਰ ਸੋ ਇਹ ਇਲੈਕਸ਼ਨ ਦੇ ਵਿੱਚ ਹੁੰਦਾ ਹੈ ਕਿ ਕਲੋਜ਼ਰ ਟੂ ਦ ਇਲੈਕਸ਼ਨ ਡੇਟ ਦ ਫੁੱਲ ਡੀਟੇਲਸ ਬਿਕਮ ਅਵੇਲੇਬਲ ਬਟ ਜਿਹੜਾ NDP ਦਾ ਪਲਾਨ ਆ ਇਹ ਇਨਵੈਸਟਮੈਂਟਸ ਜ਼ਰੂਰੀ ਆ ਐਂਡ ਇਹ ਇੱਕ ਜਿੱਦਾਂ ਪੈਂਡੈਮਿਕ ਦੇ ਵਿੱਚ ਅਸੀਂ ਦੇਖਿਆ ਹੈ ਇਹ ਸਿਸਟਮਸ ਨੈਗਲੈਕਟ ਹੋਈਆਂ ਸੀ ਜਿਹੜਾ ਅਸੀਂ ਕ੍ਰਾਈਸਿਸ ਦੇਖਿਆ ਸੀ ਲੌਂਗ ਟਰਮ ਕੇਅਰ ਦੇ ਵਿੱਚ ਜਾਂ ਹਸਪੀਟਲਸ ਦੇ ਵਿੱਚ ਦਿਸ ਇਜ਼ ਬਿਕਾਜ਼ ਆਫ ਡੈਕੇਡਸ ਆਫ ਅੰਡਰ ਫੰਡਿੰਗ ਇਨ ਦੋਜ਼ ਸਿਸਟਮਸ ਹੁਣ ਬਰੈਂਪਟਨ ਦੇ ਵਿੱਚ ਸਾਨੂੰ ਪਤਾ ਹੈ ਕਿ we receive less than the provincial average almost $1,000 less per person based on the provincial average ਇਹ ਨੂੰ equal ਕਰਨਾ ਚਾਹੀਦਾ ਹੈ ਨਹੀਂ and ਇਹ ਇਨਵੈਸਟਮੈਂਟਸ ਚਾਹੀਦੀਆਂ ਕਮਿਊਨਿਟੀਆਂ ਦੇ ਵਿੱਚ and we're not afraid to make those because we understand that right now more than ever we need to fix what's broken in the province of Ontario and help get us back on track ਡੈਫੀਨੇਟਲੀ ਜਿਵੇਂ ਤੁਸੀਂ ਗੱਲ ਕੀਤੀ ਹੈ ਹੈਲਥ ਕੇਅਰ ਦੀ ਇੱਕ ਵੱਡਾ ਪੈਂਡੈਮਿਕ ਨੇ ਸਾਰਿਆਂ ਨੂੰ ਇਹ ਸਿਖਾ ਦਿੱਤਾ ਹੈ ਕਿ ਪ੍ਰੀਪੇਅਰਡਨੈਸ ਪ੍ਰੋਗਰਾਮ ਹੋਣਾ ਚਾਹੀਦਾ ਹੈ ਕਿਉਂਕਿ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਪੈਂਡੈਮਿਕ ਆਏਗਾ ਤੇ 2 ਸਾਲ ਤੋਂ ਵੱਧ ਸਮਾਂ ਲੱਗ ਜਾਏਗਾ ਕਿ ਐਵਰੀਵਨ ਇਜ਼ ਡੀਲਿੰਗ ਵਿਦ ਦੈਟ ਤੁਹਾਡੀ ਪਾਰਟੀ ਨੇ ਕੁਝ ਪਲਾਨ ਕੀਤਾ ਹੈ ਕਿ ਪੈਂਡੈਮਿਕ ਪ੍ਰੀਪੇਅਰਡਨੈਸ ਪਲਾਨ ਹੋਏਗਾ Absolutely. ਜਦ ਪੈਂਡੈਮਿਕ ਹੋਣ ਲੱਗਿਆ ਸੀ ਅਸੀਂ ਐਕਚੁਅਲੀ ਗਵਰਨਮੈਂਟ ਨੂੰ ਵੀ ਕਿਹਾ ਸੀ ਆਫਟਰ ਦ ਥਰਡ ਵੇਵ ਇੱਕ ਪਬਲਿਕ ਇਨਕੁਆਇਰੀ ਲਾਂਚ ਕਰੋ ਕਿ ਸਾਨੂੰ ਸਾਰਿਆਂ ਨੂੰ ਪਬਲਿਕ ਨੂੰ ਵੀ ਪਤਾ ਹੋਊ what went right, what went wrong and what we can do better to be better prepared ਹੁਣ ਅਸੀਂ ਦੇਖਿਆ ਸੀ ਜਦ SARS ਹੋਇਆ ਸੀ ਜਦ ਲਿਬਰਲ ਸਰਕਾਰ ਸੀ ਉਹ SARS ਕਮਿਸ਼ਨ ਨੇ very clearly outline ਕੀਤਾ ਸੀ ਕਿੱਥੇ ਇਨਵੈਸਟਮੈਂਟਸ ਹੋਣੀਆਂ ਚਾਹੀਦੀਆਂ ਕਿਹੜੀ ਸਿਸਟਮਸ ਦੇ ਵਿੱਚ better preparedness ਚਾਹੀਦਾ ਸੀ unfortunately ਉਹਨਾਂ ਨੇ ਉਹ recommendations implement ਨਹੀਂ ਕੀਤੀਆਂ and follow ਨਹੀਂ ਕੀਤੀਆਂ ਤਾਂ ਹੀ province of Ontario ਦੇ ਵਿੱਚ PPE ਦਾ ਜਿਹੜਾ protective equipment ਸੀ ਉਹਦਾ supply ਬਹੁਤ ਘੱਟ ਸੀ old stock ਸੀ ਸੋ ਉਹ ਜਿਹੜੇ ਇਨਵੈਸਟਮੈਂਟਸ ਚਾਹੀਦੇ ਸੀ after SARS ਉਹਨਾਂ ਨੇ ਕੀਤੇ ਨਹੀਂ ਸੋ ਤਾਂ ਹੀ ਅਸੀਂ ਫੋਰਡ ਸਰਕਾਰ ਨੂੰ ਕਿਹਾ ਸੀ public inquiry ਦੇ ਨਾਲ ਸਾਨੂੰ ਪਤਾ ਹੋਊਗਾ ਜਿਹੜੀਆਂ ਚੰਗੀਆਂ ਚੀਜ਼ਾਂ ਹੋਈਆਂ ਸੀ there were things that worked, right? And there were things that didn't work. But we need to do an inquiry to understand how to be better prepared. ਅਸੀਂ ਤਾਂ ਹੀ ਕਿਹਾ ਹੋਇਆ ਕਿ ਸਾਨੂੰ ਪਤਾ ਹੈ ਕਿ ਹੈਲਥ ਕੇਅਰ ਕ੍ਰਾਈਸਿਸ ਦੇ ਨਾਲ ਸਟਾਫਿੰਗ ਸ਼ਾਰਟੇਜ ਹੋਈ ਵੀ ਹੈ ਐਂਡ ਉਹ ਸਟਾਫਿੰਗ ਸ਼ਾਰਟੇਜ
ਪੈਂਡੈਮਿਕ ਕਰਕੇ ਨਹੀਂ ਕ੍ਰੀਏਟ ਹੋਈ, ਉਹ ਤਾਂ ਪਹਿਲਾਂ ਹੀ ਸੀ। And what we are understanding and the public understands is those healthcare workers were not being paid fairly. PSWs, for example, ਜਿਹੜੇ long term cares ਦੇ ਵਿੱਚ ਕੰਮ ਕਰਦੇ ਸੀ, ਉਹ often 2 or 3 jobs ਕਰਦੇ ਸੀ to make ends meet. ਇਹਨੂੰ ਸਵਾਰਨਾ ਚਾਹੀਦਾ ਹੈ। ਇਹ better prepared ਹੋਣਗੇ ਜੇ staff ਨੂੰ take care ਕਰੋਗੇ, ਉਹਨਾਂ ਨੂੰ fair pay ਮਿਲੂਗੀ ਜਾਂ end system ਦੇ ਵਿੱਚ investments ਕਰੋਗੇ। ਪਰ ਇਹ government ਦਾ responsibility ਹੈ to have a look at what worked, what didn't, and help us better prepare. And ਸਾਡੇ ਕੋਲ ਵੀ plan ਹੈ PPE ਨੂੰ shore up ਕਰਨੇ ਨੂੰ, staffing ਨੂੰ hire ਕਰਨੇ ਨੂੰ, infection control measures ਨੂੰ increase ਕਰਨੇ ਨੂੰ, public health ਜਿਹੜਾ such an important role public health units played, ਉਹਨਾਂ ਦੇ ਇਨਵੈਸਟਮੈਂਟਸ ਵੀ ਦੇਖਣਾ ਚਾਹੀਦਾ ਹੈ ਕਿੱਦਾਂ ਪਬਲਿਕ ਹੈਲਥ ਨੂੰ ਚੰਗਾ ਬਣਾ ਸਕਦੇ ਆ ਐਂਡ ਤਕੜਾ ਬਣਾ ਸਕਦੇ ਆ ਕਿ ਜੇ ਪਬਲਿਕ ਹੈਲਥ ਦਾ ਐਮਰਜੈਂਸੀ ਹੋਊਗਾ ਦੁਬਾਰੇ ਉਹ ਰੈਡੀ ਹੋਣਗੇ। ਜੀ ਸਾਰਾ ਇਸ਼ੂ ਹਜੇ ਹੋਰ ਵੀ ਨੇ, ਤੁਹਾਡੇ ਨਾਲ ਗੱਲਬਾਤ ਇਸੇ ਤਰ੍ਹਾਂ ਜਾਰੀ ਰੱਖਾਂਗੇ, ਪਰ ਫਿਲਹਾਲ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ। ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਬਹੁਤ ਜਲਦ ਵਾਪਸ ਆਉਂਦੇ ਹਾਂ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ। ਸਾਡੀ ਖਾਸ ਤੌਰ ਤੇ ਗੱਲਬਾਤ ਚੱਲ ਰਹੀ ਹੈ 2 ਜੂਨ ਨੂੰ ਹੋਣ ਵਾਲੀਆਂ ਪ੍ਰੋਵਿੰਸ਼ੀਅਲ ਚੋਣਾਂ ਦੇ ਸੰਬੰਧੀ ਬਰੈਂਪਟਨ ਸੈਂਟਰ ਤੋਂ ਮੌਜੂਦਾ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਸਾਰਾ ਸਿੰਘ ਦੇ ਨਾਲ। ਸਾਰਾ, ਜਿਵੇਂ ਅਸੀਂ ਗੱਲ ਕੀਤੀ ਹੈ ਕਿ ਪਲੇਟਫਾਰਮ ਬੇਸ਼ੱਕ ਅਸੀਂ ਦੇਖੀਏ ਕਿ ਕਈ ਪਾਰਟੀਜ਼ ਵੱਲੋਂ ਰਿਲੀਜ਼ ਕਰ ਦਿੱਤਾ ਗਿਆ, ਹਜੇ ਕੁਝ ਪਾਰਟੀਜ਼ ਦਾ ਆਉਣਾ ਬਾਕੀ ਵੀ ਹੈ, ਪਰ ਕੀ ਤੁਹਾਨੂੰ ਲੱਗਦਾ ਹੈ ਕਿ ਕੀ ਪੁਆਇੰਟ ਹੈਗਾ ਹੈ ਤੁਹਾਡੇ ਪਲੇਟਫਾਰਮ ਦਾ ਦੈਟ ਲਿਫਟਸ ਦ ਕੈਂਪੇਨ ਅਪ, ਕਿ ਜੋ ਲਾਸਟ ਟਾਈਮ ਨਹੀਂ ਸੀ ਜਿਸ ਕਰਕੇ ਓਨਟਾਰੀਅਨਸ ਨੇ ਰਿਜੈਕਟ ਕਰ ਦਿੱਤਾ ਸੀ ਐਨਟੀਪੀ ਨੂੰ? ਜ਼ਰੂਰ। ਹੁਣ ਇਸ ਇਲੈਕਸ਼ਨ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਡਿਫਰੈਂਟਲੀ ਕਰਨ ਲੱਗੇ ਹਾਂ। ਅਸੀਂ ਅਫੀਸ਼ੀਅਲ ਆਪੋਜੀਸ਼ਨ ਸੀ, ਅਸੀਂ ਦਿਖਾਇਆ ਹੈ ਕਿੱਦਾਂ ਅਸੀਂ ਕਮਿਊਨਿਟੀਆਂ ਵਾਸਤੇ ਫਾਈਟ ਕਰ ਸਕਦੇ ਹਾਂ। ਐਂਡ ਸੋ ਜਦ ਅਸੀਂ ਹੈਲਥ ਕੇਅਰ ਦੀ ਗੱਲ ਕਰੀਏ, ਪਲੇਟਫਾਰਮ ਦੇ ਵਿੱਚ ਇੰਨੀ ਇਨਵੈਸਟਮੈਂਟਸ ਬਣਾਉਣਾ ਚਾਹੁੰਦੇ ਹਾਂ, ਜਿੱਦਾਂ ਕਿਹਾ ਸੀ ਮੈਂਟਲ ਹੈਲਥ ਦੇ ਵਿੱਚ, ਲੌਂਗ ਟਰਮ ਕੇਅਰ ਦੇ ਵਿੱਚ, ਪਰ ਜਿੱਦਾਂ ਅਸੀਂ ਡਿਸਕਸ ਕੀਤਾ ਸੀ ਜਿਹੜੀ ਸਟਾਫਿੰਗ ਕ੍ਰਾਈਸਿਸ ਆ ਉਹਨੂੰ ਐਡਰੈਸ ਕਰਨਾ ਚਾਹੀਦਾ। ਐਂਡ ਸੋ ਦੈਟਸ ਅ ਵੈਰੀ ਡਿਫਰੈਂਟ piece of the platform this time. And so an important part of that is the foreign credential recognition for healthcare workers. ਹੁਣ ਸਾਨੂੰ ਪਤਾ ਹੈ ਕਿ internationally trained professionals ਇੱਥੇ Ontario ਦੇ ਵਿੱਚ settle ਕਰਦੇ ਆ, ਪਰ unfortunately ਉਹਨਾਂ ਦੇ credentials recognized ਨਹੀਂ ਹੁੰਦੇ। And for many of those foreign professionals ਉਹਨਾਂ ਦਾ underemployment ਹੋ ਜਾਂਦਾ ਹੈ and ਆਪਣੇ ਦੂਜੇ fields ਦੇ ਵਿੱਚ ਕੰਮ ਕਰਦੇ ਆ। So NDP ਨੇ ਸਾਡੇ colleague Dolly Begum actually ਉਹ lead ਸੀ bill ਤੇ, ਅਸੀਂ bill propose ਕੀਤਾ ਸੀ and it's a part of the platform to help expedite those credentials and have them recognized here so we can get people employed in their fields. This is very important because ਇੱਕ ਬੜੀ gap ਆ healthcare system ਦੇ ਵਿੱਚ। even ਜੇ ਅਸੀਂ 16,000 nurses ਨੂੰ hire ਕਰੂੰਗੇ, ਅਜੇ need ਵੀ ਹੈਗੀ ਹੋਰ ਬੰਦਿਆਂ ਵਾਸਤੇ, and we know that internationally trained, especially medical professionals, can help fill that gap. So that's a very exciting piece of this platform that's very different from other parties, but also from what we have worked on in the past. But there's also ਜਿਹੜੀਆਂ regular occurrences ਜਿਹੜੀਆਂ NDP fight ਕਰਦੀ ਹੁੰਦੀ ਹੈ, dental care, vision care, ਇਹ part of the healthcare system ਹੋਣੀਆਂ ਚਾਹੀਦੀਆਂ। and ਅਸੀਂ prepared ਆ federal government ਦੇ ਨਾਲ ਕੰਮ ਕਰਨੇ ਨੂੰ, ਇਸ programs ਨੂੰ implement ਕਰਨੇ ਨੂੰ as well. ਜੀ ਸਰ, ਜਦੋਂ ਵੀ ਚੋਣਾਂ ਆਉਂਦੀਆਂ ਨਾ, ਅਸੀਂ ਦੇਖਿਆ ਕਿ ਜਦੋਂ ਵੀ ਡੋਰ ਨੌਕਿੰਗ ਹੁੰਦੀ ਹੈ, ਕੈਂਡੀਡੇਟਸ ਜਾਂਦੇ ਆ, ਉਹਨਾਂ ਦੇ ਵਲੰਟੀਅਰਸ ਜਾਂਦੇ ਆ ਲੋਕਾਂ ਕੋਲ, ਤਾਂ ਲੋਕਾਂ ਦੀਆਂ ਜਿਹੜੀਆਂ ਆਮ ਸਮੱਸਿਆਵਾਂ ਹੁੰਦੀਆਂ ਨਾ, ਤਾਂ ਜ਼ਿਆਦਾਤਰ ਇਹ ਕਿਹਾ ਜਾਂਦਾ ਕਿ ਇਹ ਸਾਡਾ ਨਹੀਂ ਹੈਗਾ, ਇਹ ਫੈਡਰਲ ਦਾ ਮੁੱਦਾ ਹੈ, ਇਹ ਸਿਟੀ ਦਾ ਮੁੱਦਾ ਹੈ। ਸਿਟੀ ਦੀਆਂ ਚੋਣਾਂ ਆਉਂਦੀਆਂ ਉਹ ਬਾਕੀ ਸਰਕਾਰਾਂ ਤੇ ਪਾਉਂਦੇ ਆ, ਫੈਡਰਲ ਚੋਣਾਂ ਆਉਂਦੀਆਂ ਹੋਰ ਸਰਕਾਰਾਂ ਤੇ ਪਾਉਂਦੇ ਆ। ਪਰ ਇੱਕ ਆਮ ਇਨਸਾਨ ਦੀ ਪ੍ਰੋਬਲਮ ਹੁੰਦੀ ਹੈ ਅਫੋਰਡੇਬਿਲਿਟੀ, ਹੈਲਥ ਕੇਅਰ, ਐਜੂਕੇਸ਼ਨ। ਇਹ 3 ਪ੍ਰੋਬਲਮਸ ਜੇ ਉਹਨਾਂ ਦੀਆਂ ਸੋਲਵ ਹੁੰਦੀਆਂ ਤਾਂ ਉਹਨਾਂ ਨੂੰ ਲੱਗਦਾ ਹੈ ਕੰਟਰੀ ਵਿੱਚ ਗਰੋ ਕਰ ਰਹੇ ਹਾਂ। ਅਫੋਰਡੇਬਿਲਿਟੀ ਦੀ ਗੱਲ ਕੀਤੀ ਜਾਵੇ, ਇਨਫਲੇਸ਼ਨ ਅਸੀਂ ਦੇਖ ਰਹੇ ਹਾਂ, ਕੈਨੇਡਾ ਇਨਫਲੇਸ਼ਨ ਫੇਸ ਕਰ ਰਿਹਾ, ਤੇ ਅਫੋਰਡੇਬਿਲਿਟੀ ਨੂੰ ਲੈ ਕੇ ਕੀ ਪਲਾਨ ਹੈਗਾ ਐਨਡੀਪੀ ਦਾ? ਜ਼ਰੂਰ। ਹੁਣ ਜਦ ਅਸੀਂ ਡੋਰ ਨੌਕਿੰਗ ਕਰਦੇ ਹਾਂ, ਕਮਿਊਨਿਟੀ ਦੇ ਨਾਲ ਗੱਲ ਕਰਦੇ ਹਾਂ, these are the top issues: affordability, education and healthcare. ਜਦ affordability ਦੇ ਵਿੱਚ ਸੋਚ ਕਰਦੇ ਹਾਂ, it's everything from the cost of hydro, cost of housing, cost of fuel, to even auto insurance premiums.
ਸੱਚ ਬੋਲਾਂ ਜਦ ਅਸੀਂ ਡੋਰ ਨੌਕਿੰਗ ਕਰਦੇ ਹਾਂ ਬਰੈਂਪਟਨ ਦੇ ਵਿੱਚ ਨੰਬਰ 1 ਇਸ਼ੂ ਆ ਆਟੋ ਇੰਸ਼ੋਰੈਂਸ ਪ੍ਰੀਮੀਅਮਸ ਜਿਹੜੀਆਂ ਵੱਧਦੀਆਂ ਜਾਂਦੀਆਂ ਸੋ NDP ਦੇ ਕੋਲ ਪਲਾਨ ਆ ਇਸ ਇਸ਼ੂਜ਼ ਦੇ ਐਡਰੈਸ ਕਰਨੇ ਸਪੈਸ਼ਲੀ ਦੀ ਅਫੋਰਡੇਬਿਲਿਟੀ ਇਸ਼ੂ ਬਿਕਾਜ਼ ਸਾਨੂੰ ਸਮਝ ਆਉਂਦੀ ਹੈ ਕਿ ਇਟਸ ਗੈਟਿੰਗ ਹਾਰਡਰ ਐਂਡ ਹਾਰਡਰ ਟੂ ਮੇਕ ਐਂਡਸ ਮੀਟ ਸੋ ਤਾਂ ਹੀ ਅਸੀਂ ਕਮਿਟਮੈਂਟ ਬਣਾਇਆ ਜਿਹੜੀ ਆਟੋ ਇੰਸ਼ੋਰੈਂਸ ਪ੍ਰੀਮੀਅਮਸ ਉਹਨੂੰ ਰਿਡਿਊਸ ਕਰਨੀਆਂ ਚਾਹੀਦੀਆਂ ਐਂਡ ਜਿਹੜਾ ਪੋਲੀਟੀਕਲ ਵਿਲ ਚਾਹੀਦਾ ਹੈ ਉਹ ਕੋਰਪੋਰੇਸ਼ਨਸ ਨੂੰ ਟੈਕਲ ਕਰਨੇ ਨੂੰ ਸਾਡੇ ਕੋਲ ਹੈਗਾ and ਅਸੀਂ ਕਿਹਾ ਹੋਇਆ ਕਿ ਅਸੀਂ reduce ਕਰੂੰਗੇ even though liberals and conservatives made those promises and didn't keep them but also ਜਿਹੜੀ ਹਾਈਡਰੋ ਰੇਟਸ ਆ ਉਹਨੂੰ ਘਟਾਉਣੀਆਂ ਚਾਹੀਦੀਆਂ ਹੈ ਜਿਹੜਾ ਕਾਸਟ ਆਫ ਲਿਵਿੰਗ ਆ ਫਿਊਲ ਜਿਹੜਾ ਫਿਊਲ ਦਾ ਕਾਸਟ ਆ ਉਹ ਵੀ ਰਿਡਿਊਸ ਹੋਣਾ ਚਾਹੀਦਾ ਅਸੀਂ ਪਾਇਆ ਹੋਇਆ ਪਲੈਟਫਾਰਮ ਦੇ ਵਿੱਚ ਕਿ ਇਹ ਜਿਹੜੀ ਕਾਸਟ ਆਫ ਲਿਵਿੰਗ ਆ ਜਿਹੜੇ ਗਵਰਨਮੈਂਟ ਦੇ ਕੰਟਰੋਲ ਅੰਡਰ ਥਿੰਗਸ ਲਾਈਕ ਆਟੋ ਇੰਸ਼ੋਰੈਂਸ ਵੀ ਹੈਵ ਕੰਟਰੋਲ ਐਜ਼ ਅ ਪ੍ਰੋਵਿੰਸ ਓਵਰ ਦੈਟ the rates for fuel the province has control so ਇਹ regulate ਕਰ ਸਕਦੇ ਆ government ਦੇ ਕੋਲ power so ਅਸੀਂ ਕਿਹਾ ਹੋਇਆ ਜਦ ਅਸੀਂ government form ਕਰੂੰਗੇ ਇਹ ਜਿਹੜੇ expenses ਆ of everyday living ਇਹਨੂੰ reduce ਕਰਕੇ ਥੋੜਾ ਜਿਹਾ pressure ਵੀ reduce ਹੋਊਗਾ families ਤੇ but at the end of the day ਜੇ wages stagnate ਹੋਣਗੀਆਂ ਜੇ wages ਉੱਪਰ ਨਹੀਂ ਜਾਣਗੀਆਂ ਵੱਧਦੀਆਂ ਨਹੀਂ ਜਾਣਗੀ ਨਾਲ ਦੇ ਨਾਲ it's going to get harder and harder ਮੈਂ also ਸੋਚ ਕਰਦੀ ਹਾਂ ਜਿਹੜੇ ਸਾਡੇ ਬਜ਼ੁਰਗ ਆ ਜਾਂ ਜਿਹੜੇ vulnerable people ਆ disabilities ਦਾ ਉਹ ਫਿਕਸਡ ਇਨਕਮ ਤੇ ਆ ਉਹਨਾਂ ਦਾ ਇਨਕਮ ਇਨਕਰੀਸ ਨਹੀਂ ਹੁੰਦਾ ਉਹਨਾਂ ਦੇ ਵਾਸਤੇ ਈਵਨ ਹਾਰਡਰ ਜਦ ਇਹ ਥੋੜਾ ਜਿਹਾ ਕਾਸਟ ਆਫ ਲਿਵਿੰਗ ਇਨਕਰੀਸ ਹੁੰਦਾ ਹੈ ਬਿਕਾਜ਼ ਉਹਨਾਂ ਦੇ ਕੋਲ ਪੈਸੇ ਨਹੀਂ ਹੈਗੇ ਐਂਡ ਨਾ ਉਹਨਾਂ ਦਾ ਇਨਕਮ ਵੱਧਦਾ ਹੈ ਐਂਡ ਸੋ ਉਹਨਾਂ ਦੇ ਵਾਸਤੇ ਵੀ ਅਸੀਂ ਇੱਕ ਪਲੈਟਫਾਰਮ ਦੇ ਵਿੱਚ ਇਨਕਲੂਡ ਕਰਿਆ ਹੋਇਆ ਹੈ ਕਿ ਜਿਹੜੀ ODSP ਦੀਆਂ ਰੇਟਸ ਆ ਉਹਨੂੰ ਵਧਾਉਣੀਆਂ ਚਾਹੀਦੀਆਂ ਟੂ ਮੈਚ ਦ ਕਾਸਟ ਆਫ ਲਿਵਿੰਗ ਐਂਡ ਆਲਸੋ ਫॉर ਦ ਸੀਨੀਅਰਸ ਉਹ ਐਡੀਸ਼ਨਲ ਸਪੋਰਟ ਜਿਹੜੇ ਚਾਹੀਦੇ ਆ ਉਹਨੂੰ ਸਪੋਰਟ ਦੇ ਕੇ ਮੇਬੀ ਕਾਸਟ of living won't be such a burden for Ontarians but concern ਹੈਗਾ ਕਿ ਇਹ overnight ਨਹੀਂ ਹੋਇਆ ਇਹ slowly problem ਬਣੀ ਹੈ ਜਿਹੜੀ ਅਸੀਂ ਦੇਖੀ affordability ਦੀ and ਇਹ ਜਿਹੜੀ previous ਸਰਕਾਰ ਸੀ ਇਹਨਾਂ ਨੇ address ਨਹੀਂ ਕੀਤਾ ਹੁਣ ਇੱਕ ਬੜਾ problem ਹੋ ਗਿਆ ਕਮਿਊਨਿਟੀਆਂ ਦੇ ਵਾਸਤੇ ਜੀ ਸਾਰਾ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਪਾਰਟੀ ਓਨਟਾਰੀਅਨਸ ਲਈ ਸਹੀ ਹੈ ਉਹੀ ਸਰਕਾਰ ਬਣਾਏ ਬਟ ਜੇ ਕਿਤੇ ਅੱਗੇ ਚੱਲ ਕੇ NDP ਆਪਣੀ ਸਰਕਾਰ ਨਹੀਂ ਬਣਾ ਪਾਉਂਦੀ ਹੈ ਤਾਂ ਫੈਡਰਲ ਦੀ ਤਰ੍ਹਾਂ ਅਸੀਂ ਦੇਖਾਂਗੇ ਕਿ NDP ਲਿਬਰਲ ਨਾਲ ਕੋਲੀਸ਼ਨ ਕਰਦੀ ਹੈ ਤਾਂ ਕਿ ਜੋ ਰੂਲਿੰਗ ਪਾਰਟੀ ਹੈ ਉਸ 'ਤੇ ਸਰਕਾਰ ਉਸ 'ਤੇ ਦਬਾਅ ਬਣਾਇਆ ਜਾ ਸਕੇ ਸੋ ਐਟ ਦਿਸ ਪੁਆਇੰਟ ਅਸੀਂ ਕੋਈ ਕਮਿਟਮੈਂਟ ਨਹੀਂ ਹੈ ਜਾਂ ਬਣਾਉਣਾ ਚਾਹੁੰਦੇ ਅਸੀਂ ਕਮਿਊਨਿਟੀ ਨੂੰ ਕਹਿੰਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ NDP ਦੇ ਵਿੱਚ ਵਿਸ਼ਵਾਸ ਰੱਖੋ ਸਾਨੂੰ ਮੌਕਾ ਦਿਓ ਦਿਖਾਉਣੇ ਨੂੰ ਅਸੀਂ ਕਿੱਦਾਂ ਇਸ ਪ੍ਰੋਵਿੰਸ ਨੂੰ ਗਵਰਨ ਕਰ ਸਕਦੇ ਹਾਂ ਐਂਡ ਕਿੱਦਾਂ ਅਸੀਂ ਲਾਈਫ ਇੰਪਰੂਵ ਕਰ ਸਕਦੇ ਹਾਂ ਜਿਹੜਾ ਅਸੀਂ ਮੈਸ ਦੇਖਿਆ ਸੀ 2018 ਦੇ ਵਿੱਚ ਭੁੱਲਣਾ ਨਹੀਂ ਚਾਹੀਦਾ ਕਿ ਲਿਬਰਲ ਸਰਕਾਰ ਨੇ ਕ੍ਰੀਏਟ ਕੀਤਾ ਸੀ ਉਹਨਾਂ ਨੇ ਸਕੂਲਸ ਬੰਦ ਕੀਤੇ ਸੀ ਹਸਪੀਟਲਸ ਦੇ ਵਿੱਚ ਇਨਵੈਸਟਮੈਂਟਸ ਨਹੀਂ ਕੀਤੇ ਜਿਹੜਾ ਰੋਡਸ ਐਂਡ ਇਨਫਰਾਸਟ੍ਰਕਚਰ ਚਾਹੀਦਾ ਸੀ ਉਹਨਾਂ ਨੇ ਇਨਵੈਸਟਮੈਂਟਸ ਬਣਾਏ ਨਹੀਂ ਹੈਗੇ ਐਂਡ 4 ਸਾਲਾਂ ਦੇ ਕੰਜ਼ਰਵੇਟਿਵ ਗਵਰਨਮੈਂਟ ਦੇ ਨਾਲ ਅਸੀਂ ਦੇਖਿਆ ਮੋਰ ਕੱਟਸ ਮੋਰ ਪ੍ਰਾਈਵੇਟਾਈਜ਼ੇਸ਼ਨ ਸੋ ਤਾਂ ਹੀ ਅਸੀਂ ਕਹਿੰਦੇ ਹਾਂ ਕਮਿਊਨਿਟੀ ਨੂੰ ਐਂਡ ਇਸ ਪ੍ਰੋਵਿੰਸ ਦੇ ਵਿੱਚ ਕਿ ਸਾਡੇ NDP ਨੂੰ ਇੱਕ ਚਾਂਸ ਦਿਓ ਸਾਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਮਿਊਨਿਟੀ ਨੂੰ ਅਸੀਂ ਕਿੱਦਾਂ ਗਵਰਨ ਕਰ ਸਕਦੇ ਹਾਂ ਐਂਡ ਵੀ ਕੈਨ ਡੂ ਦੈਟ ਅਸੀਂ ਸਾਡੇ ਕੋਲ 40 ਸੀਟਾਂ ਲੈਜਿਸਲੇਚਰ ਦੇ ਵਿੱਚ 10 ਸੀਟਾਂ ਹੋਰ ਦੇ ਨਾਲ ਅਸੀਂ ਚਾਂਸ ਆ ਗਵਰਨਮੈਂਟ ਬਣਾਉਣੇ ਨੂੰ ਜਿਹੜੀ ਡਗ ਫੋਰਡ ਨੂੰ ਡਿਫੀਟ ਕਰ ਸਕਦੀ ਹੈ ਸੋ ਇੱਦਾਂ ਤਾਂ ਨਹੀਂ ਕਿ ਲਿਬਰਲ ਐਂਡ NDP ਦਾ ਕੋਅਲੀਸ਼ਨ ਚਾਹੀਦਾ ਹੈ ਸਾਨੂੰ ਇੱਕ NDP ਗਵਰਨਮੈਂਟ ਚਾਹੀਦੀ ਹੈ ਇੱਥੇ ਪ੍ਰੋਵਿੰਸ ਆਫ ਓਨਟਾਰੀਓ ਫਿਰ ਅਸੀਂ ਉਹ ਜਿਹੜੀ ਚੇਂਜ ਚਾਹੀਦੀ ਹੈ ਅਸੀਂ ਬਣਾ ਸਕਦੇ ਹਾਂ ਜੀ ਸਾਰਾ ਤੁਹਾਡੇ ਤੋਂ ਇੱਕ ਹੋਰ ਗੱਲ ਜਾਣਨਾ ਚਾਹਾਂਗੀ ਕਿ ਇਸ ਵਾਰ ਉਮੀਦਵਾਰਾਂ ਦੀ ਸੂਚੀ ਵਿੱਚ ਜ਼ਿਆਦਾ ਵਿਮਨਸ ਵੀ ਸ਼ਾਮਲ ਕੀਤੀਆਂ ਗਈਆਂ ਜ਼ਰੂਰ ਬਹੁਤ ਐਕਸਾਈਟਿਡ ਹਾਂ ਸਾਡੇ ਪਾਰਟੀ ਦੇ ਵਿੱਚ ਓਵਰ 50% ਜਿਹੜੇ ਅਸੀਂ ਕੈਂਡੀਡੇਟਸ ਨੋਮੀਨੇਟ ਕੀਤੇ ਆ ਉਹ women ਆ ਐਂਡ women of color diverse backgrounds ਬਹੁਤ ਪ੍ਰਾਊਡ ਆ ਕਿ ਫॉर ਐਗਜ਼ਾਮਪਲ ਮਿਸੀਸਾਗਾ ਸੈਂਟਰ ਦੇ ਵਿੱਚ ਇੱਕ ਨਰਸ ਆ ਸੈਰਾ ਵਾਲਜੀ ਉਹ ਹਿਜਾਬ ਪਾਉਂਦੀ ਆ ਬਰੈਂਪਟਨ ਵੈਸਟ ਦੇ ਵਿੱਚ ਸਾਡੀ ਨਵਜੀਤ ਕੌਰ ਆ ਉਹ ਦੋਨੇ ਹੈਲਥ workers ਉਹ ਵੀ ਅਮਰਤ ਸ਼ਕੀ ਆ ਐਂਡ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਜਦ ਅਸੀਂ ਇਹ ਡਾਈਵਰਸਿਟੀ ਦੇਖਦੇ ਹਾਂ ਬਰੈਂਪਟਨ ਸਾਊਥ ਫॉर ਐਗਜ਼ਾਮਪਲ ਐਂਡਰੀਆ ਬੈਰਟ ਸ਼ੀ ਇਜ਼ ਅ ਫਾਰਮਰ ਪ੍ਰੈਜ਼ੀਡੈਂਟ ਆਫ ਦ ਬਲੈਕ ਚੈਂਬਰ ਆਫ ਕਾਮਰਸ ਸੋ ਇਹ ਬਹੁਤ ਵੈਲ ਐਜੂਕੇਟਿਡ ਲਿਵਡ ਐਕਸਪੀਰੀਅੰਸ ਐਂਡ ਜਿਹੜੀ ਥੋੜ੍ਹਾ ਜਿਹਾ ਡਿਫਰੈਂਟ ਪਰਸਪੈਕਟਿਵ ਲੈ ਕੇ ਆਉਂਦੇ ਆ ਪੋਲੀਟਿਕਸ ਨੂੰ ਸੋ ਐਕਸਾਈਟਿਡ ਹਾਂ ਕਿ ਸਾਡੀ ਪਾਰਟੀ ਦੇ ਵਿੱਚ ਇੱਕ ਕਮਿਟਮੈਂਟ ਆ ਜਿਹੜੀਆਂ ਸਾਡੀਆਂ ਔਰਤਾਂ ਉਹਨਾਂ ਨੂੰ ਓਪਰਚੁਨਿਟੀ ਦੇਣੇ ਨੂੰ ਐਂਡ ਵੂਮਨ ਨੂੰ ਅੱਗੇ ਲੈ ਕੇ ਆਉਣੇ ਨੂੰ I'm proud ਕਿ ਮੈਂ ਇੱਕ first
a woman of color as a deputy leader bani hai, and also first woman with an Indo-Caribbean background. My mom's from Guyana. First बहुत proud feel ਕਰਦੇ ਹਾਂ, but also ਮੈਂ ਇਦਾਂ ਕਰਨਾ ਚਾਹੁੰਦੀ ਹਾਂ ਕੰਮ ਦੇ ਵਿੱਚ ਕਿ ਮੈਂ last ਨਾ ਹੋਵੇਂ, and ਆਹ ਮੈਂ ਦੇਖਦੀ ਹਾਂ ਕਿ ਜਿਹੜੇ young women ਆ ਉਹ ਬਹੁਤ inspired feel ਕਰਦੇ ਹਨ, and ਉਹ ਵੀ ਜਿੱਦਾਂ ਕਹਿੰਦੇ ਆ they want to take up space and they want their voices to be heard, and I think we're seeing a shift in who is getting involved in politics, and it's a really beautiful thing. ਜੀ ਬਿਲਕੁਲ ਸਾਰਾ ਇਸ਼ੂਜ਼ ਹਜੇ ਹੋਰ ਵੀ ਹੈਗੇ ਨੇ ਪਰ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ। ਅਖੀਰ ਦੇ ਵਿੱਚ ਜਾਣਨਾ ਚਾਹਾਂਗੇ ਵਾਈ ਬਰੈਂਪਟਨ ਸੈਂਟਰ ਸ਼ੁੱਡ ਵੋਟ ਫॉर ਸਾਰਾ ਸਿੰਘ ਐਂਡ ਵਾਈ ਓਨਟਾਰੀਅਨ ਸ਼ੁੱਡ ਵੋਟ ਫॉर NDP? Thank you so much. It's been an honor to serve the community of Brampton Centre, where I was born and raised. I have fought for our community with passion and integrity, and worked on issues like a healthcare crisis, trying to fight for lower auto insurance rates and make life more affordable for this generation and the next. And I hope that our community will give me the chance to continue to be their voice at Queen's Park, and to continue to stand up for our community and demand better. 4 ਸਾਲਾਂ ਦੇ ਵਿੱਚ ਮੈਂ ਆਪਣੇ ਸਾਰੇ ਮਿਹਨਤ ਦੇ ਨਾਲ ਕੰਮ ਕੀਤਾ ਸੀ ਸਾਡੇ ਕਮਿਊਨਿਟੀ ਦੇ ਵਾਸਤੇ, ਜਿੱਥੇ ਮੈਂ ਜੰਮੀ ਐ ਪਾਲੀ ਐ ਸਕੂਲ ਗਈ ਸੀ ਮੈਂ ਉੱਥੇ। ਸੋ ਇਸ ਇਲੈਕਸ਼ਨ ਦੇ ਵਿੱਚ ਮੈਂ ਦੁਬਾਰੇ ਕਹਿੰਦੀ ਕਮਿਊਨਿਟੀ ਨੂੰ ਕਿ ਮੈਨੂੰ ਇੱਕ ਮੌਕਾ ਦਿਓ ਤੁਹਾਡਾ ਵੌਇਸ ਹੋਣੇ ਦਾ, ਤੁਹਾਡੀ ਇਸ਼ੂਜ਼ ਉੱਥੇ ਕੁਈਨਸ ਪਾਰਕ ਦੇ ਵਿੱਚ ਉਠਾਉਣੇ ਨੂੰ, ਐਂਡ ਟੂ ਸਟੈਂਡ ਅਪ ਫॉर ਆवर ਕਮਿਊਨਿਟੀ। NDP ਗਵਰਨਮੈਂਟ ਦੇ ਵਿੱਚ ਅਸੀਂ ਚੇਂਜ ਬਣਾਉਣਾ ਚਾਹੁੰਦੇ ਹਾਂ। ਐਂਡਰੀਆ ਹੋਰਬੈਥ ਇਜ਼ ਅ ਸਟਰੋਂਗ ਲੀਡਰ, ਸ਼ੀ ਹੈਜ਼ ਦੀ ਐਕਸਪੀਰੀਅੰਸ, ਐਂਡ ਸੋ ਇਸ ਇਲੈਕਸ਼ਨ ਦੇ ਵਿੱਚ ਅਸੀਂ ਕਮਿਊਨਿਟੀ ਨੂੰ ਕਹਿੰਦੇ ਹਾਂ ਸਾਨੂੰ ਚਾਂਸ ਦਿਓ, ਸਾਡੇ ਦੇ ਵਿੱਚ ਵਿਸ਼ਵਾਸ ਰੱਖੋ, ਅਸੀਂ ਦਿਖਾਉਣਾ ਚਾਹੁੰਦੇ ਹਾਂ ਤੁਹਾਨੂੰ ਅਸੀਂ ਕਿੱਦਾਂ ਇਸ ਪ੍ਰੋਵਿੰਸ ਨੂੰ ਈਵਨ ਬੈਟਰ ਬਣਾ ਸਕਦੇ ਹਾਂ। ਜੀ ਥੈਂਕ ਯੂ ਸੋ ਮਚ ਸਾਰਾ, ਤੁਸੀਂ ਆਪਣੇ ਬਿਜ਼ੀ ਸਕੈਜੂਲ ਤੋਂ ਟਾਈਮ ਕੱਢ ਕੇ ਸਾਡੇ ਸਟੂਡੀਓ ਵਿੱਚ ਆਏ ਤੇ ਇਸ ਵਾਰ ਦੀਆਂ ਪ੍ਰੋਵਿੰਸ਼ੀਅਲ ਚੋਣਾਂ ਦੇ ਜਿਹੜੇ ਮੁੱਦੇ ਨੇ ਉਹਨਾਂ ਸੰਬੰਧੀ ਗੱਲਬਾਤ ਕੀਤੀ ਹੈ। ਥੈਂਕ ਯੂ ਸੋ ਮਚ ਐਂਡ ਵੀ ਵਿਸ਼ ਯੂ ਆਲ ਦ ਵੈਰੀ ਬੈਸਟ। ਥੈਂਕ ਯੂ ਸੋ ਮਚ, ਆਲਵੇਜ਼ ਅ ਪਲੇਜ਼ਰ ਟੂ ਬੀ ਹੇਅਰ ਵਿਦ ਯੂ ਐਂਡ ਦ PTC ਫੈਮਿਲੀ। ਜੀ ਸੋ ਐਸੀ ਸਾਡੀ ਖਾਸ ਗੱਲਬਾਤ ਬਰੈਂਪਟਨ ਸੈਂਟਰ ਤੋਂ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਸਾਰਾ ਸਿੰਘ ਦੇ ਨਾਲ। ਉਮੀਦ ਕਰਦੇ ਹਾਂ ਸਾਡੀ ਇਹ ਖਾਸ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਮੁਲਾਕਾਤ ਹੋਏਗੀ ਅਗਲੇ ਹਫਤੇ ਇੱਕ ਹੋਰ ਮੁੱਦੇ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।